ਵੈਲਕਮ ਬੈਕ ਟੂ NSS Works। NSS Works ਆਪਣੇ 40 ਇਅਰਸ ਦੇ ਐਕਸਪੀਰੀਅੰਸ ਨਾਲ ਕਾਰਸ ਦੀ ਕੰਪਲੀਟ ਫਰੇਮ ਰਿਪਲੇਸਮੈਂਟ ਤੋਂ ਲੈ ਕੇ ਪ੍ਰੋਪਰ ਪੈਨਲ ਐਡਜਸਟਮੈਂਟ ਤੱਕ ਹਰ ਕੰਮ ਵਿੱਚ ਪ੍ਰੋਫੈਸ਼ਨਲ ਨੇ ਤੇ ਪਰਫੈਕਸ਼ਨ ਹੀ ਸਾਡਾ ਪੈਸ਼ਨ ਹੈ, ਜੋ ਤੁਸੀਂ ਇਸ ਟੋਯੋਟਾ ਲੀਵਾ ਦੀ ਵੀਡੀਓ ਵਿੱਚ ਵੀ ਦੇਖੋਗੇ। ਇਸ ਟੋਯੋਟਾ ਲੀਵਾ ਦੀ ਇੱਕ ਸਾਈਡ ਦੇ ਪੈਨਲਸ ਕੰਪਲੀਟ ਡੈਮੇਜ ਕੰਡੀਸ਼ਨ ਵਿੱਚ ਸੀ। ਇਸ ਦਾ ਵਨ ਸਾਈਡਡ ਫੈਂਡਰ, ਦੋਵੇਂ ਵਿੰਡੋਜ਼, ਅੰਡਰ ਬੋਡੀ ਕੁਆਟਰ ਪੈਨਲ ਦੇ ਨਾਲ ਫਰੰਟ ਐਂਡ ਰੀਅਰ ਬੰਪਰਸ ਨੂੰ ਕੰਪਲੀਟ ਰੈਸਟੋਰੇਸ਼ਨ ਦੀ ਜ਼ਰੂਰਤ ਸੀ। ਸਭ ਤੋਂ ਪਹਿਲਾਂ ਇਸ ਦੇ ਮੇਜਰ ਡੈਂਟਸ ਪ੍ਰੀਸੀਜ਼ਨ ਡੈਂਟਿੰਗ ਟੈਕਨੀਕਸ ਯੂਜ਼ ਕਰਕੇ ਰਿਮੂਵ ਕੀਤੇ ਗਏ ਐਂਡ ਦੈਨ ਇਸ ਦੇ ਸੋਲਿਡ ਵਾਈਟ ਪੇਂਟ ਹੋਣ ਤੋਂ ਬਾਅਦ ਰਬਿੰਗ ਕੰਪਾਊਂਡ ਐਂਡ ਪੋਲਿਸ਼ਿੰਗ ਕੰਪਾਊਂਡ ਨਾਲ ਕਾਰ ਨੂੰ ਨਿਊ ਲੁੱਕ ਦਿੱਤੀ ਗਈ। NSS Works ਵਿੱਚ ਕੋਈ ਵੀ ਕੰਮ ਵੱਡਾ ਜਾਂ ਛੋਟਾ ਨਹੀਂ। ਜੇ ਤੁਹਾਡੀ ਕਾਰ ਨੂੰ ਵੀ ਟਰਾਂਸਫਰਮੇਸ਼ਨ ਦੀ ਨੀਡ ਹੈ then bring it to us and we'll make it shine like new. Do follow us for more such content and until next time, drive safe.